ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਤਨ ਸਿੰਘ ਸੁਪੁੱਤਰ ਜਗੀਰ ਸਿੰਘ, ਵਾਸੀ ਬੁਰਜ ਦੁਨਾ, ਤਹਿਸੀਲ ਨਿਹਾਲ ਸਿੰਘ ਵਾਲਾ, ਸਰਦਾਰ ਦਰਬਾਰਾ ਸਾਹਿਬ ਤੋਂ ਦਵਾਈ ਲੈਣ ਸ਼ੁਰੂ ਕੀਤੀ ਹੈ ਮੈਂ 3 ਮਹੀਨੇ ਪਹਿਲਾਂ। ਔਰ ਮੈਨੂੰ ਜਿਹੜੀਆਂ ਬਿਮਾਰੀਆਂ ਸੀ, ਖਾਸ ਕਰਕੇ ਖੰਘ, ਜ਼ੁਕਾਮ, ਹਟਦਾ ਹੀ ਨਹੀਂ ਸੀ। ਕਿੰਨਾ ਪੁਰਾਣਾ ਸੀ? ਪੁਰਾਣਾ ਇਹ ਮੋਟਾ ਮੋਟੀ ਕਹਿ ਲਈਏ 50 ਸਾਲ ਹੀ ਸੀ। ਹਾਂਜੀ। ਅਤੇ ਉਸ ਤੋਂ ਮਗਰੋਂ ਮੈਨੂੰ ਹੱਥ ਕੰਬਣ ਦੀ ਬਿਮਾਰੀ ਜਾਂ ਮੇਰਾ ਸਾਰਾ ਸਰੀਰ ਕੰਬਣ ਲੱਗ ਗਿਆ ਸੀ ਪਹਿਲਾਂ। ਅਤੇ ਇਹਨਾਂ ਸਾਰੀਆਂ ਬਿਮਾਰੀਆਂ ਨੂੰ, ਲੱਤ ਨੂੰ ਤਕਲੀਫ ਸੀਗੀ, ਇਹਨਾਂ ਸਾਰੀਆਂ ਬਿਮਾਰੀਆਂ ਨੂੰ ਮੈਨੂੰ 3 ਮਹੀਨੇ ਦੇ ਵਿੱਚ ਘੱਟੋ ਘੱਟ 45% ਫਰਕ ਪਿਆ ਹੈ। ਨੀਂਦ ਵਗੈਰਾ ਦਾ? ਨੀਂਦ ਪੂਰੀ ਆਉਂਦੀ ਆ, ਪੂਰੀ ਆਉਂਦੀ। ਬਾਥਰੂਮ ਦੀ ਬੜੀ ਤਕਲੀਫ ਸੀ, ਉਹਨੂੰ ਵੀ 100% ਹੀ ਫਰਕ ਵੱਧ ਆਉਂਦਾ ਸੀ। ਹੁਣ ਠੀਕ ਆਉਂਦਾ। ਠੀਕ ਹੈ, ਧੰਨਵਾਦ।